ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ। ਉਮੀਦ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਪੁਰਤਗਾਲ ਐਮੀਗ੍ਰੇਸ਼ਨ ਦੀ ਆਪਾਂ ਗੱਲ ਕਰਨੀ ਹੈ ਕਿਉਂਕਿ ਹੌਟ ਟੌਪਿਕ ਜਿਹੜਾ ਪੁਰਤਗਾਲ ਐਮੀਗ੍ਰੇਸ਼ਨ ਬਣਿਆ ਹੋਇਆ। ਵੀਰ ਦਾ ਸਵਾਲ ਆ, ਪੁਰਤਗਾਲ ਜਾਣ ਵਾਸਤੇ ਆਰਟੀਕਲ 92 ਵੀਰ ਜੀ ਸਟਿਲ ਓਪਨ ਆ ਕਿ ਨਹੀਂ ਆ। ਤੋ ਇਹ ਤੁਹਾਡੇ ਬਹੁਤ ਸਾਰਿਆਂ ਦਾ ਵੀ ਸਵਾਲ ਹੋਏਗਾ ਕਿਉਂਕਿ ਜੇ 100 ਬੰਦਾ ਜੇ ਗੱਲ ਕਰੀਏ ਉਹ 'ਚੋਂ 90 ਬੰਦੇ ਸਪੇਨ ਦੀ ਬਜਾਏ ਪੁਰਤਗਾਲ ਨੂੰ ਤਰਜੀਹ ਦਿੰਦੇ ਅੱਜ ਦੀ ਤਰੀਕ 'ਚ, ਚਾਹੇ ਉੱਥੇ ਹਾਲਾਤ ਐਮੀਗ੍ਰੇਸ਼ਨ ਸਟ੍ਰਿਕ ਹੋ ਗਈ ਹੈ। ਉਹਦੇ ਬਹੁਤ ਸਾਰੇ ਕਾਰਨ ਆ, ਉੱਥੇ ਦਾ ਵਾਤਾਵਰਨ, ਉੱਥੇ ਜੌਬ ਓਪਰਚੁਨਿਟੀਜ਼ ਤੇ ਉੱਥੇ ਬੜੇ ਆਰਾਮ ਨਾਲ ਬੰਦਾ ਜਿਹੜਾ ਘੁਲ ਮਿਲ ਸਕਦਾ ਵਾ ਆਪਣੇ ਆਲੇ ਦੁਆਲੇ ਇੰਸਟੈਡ ਆਫ ਸਪੇਨ। ਥੋੜਾ ਲੈਂਗੁਏਜ ਵੀ ਮੁਸ਼ਕਲ ਆ ਪੁਰਤਗਾਲ ਦੇ ਮੁਕਾਬਲੇ। ਸੋ ਹੋਰ ਬਹੁਤ ਸਾਰੀਆਂ ਚੀਜ਼ਾਂ ਵਾ ਜਿਹੜੀ ਤੁਹਾਨੂੰ ਪੁਰਤਗਾਲ 'ਚ ਬੜੇ ਆਰਾਮ ਨਾਲ ਤੁਸੀਂ ਹਾਸਲ ਕਰ ਸਕਦੇ ਆ, ਚਾਹੇ ਕੋਈ ਕੰਮ ਖੋਲ੍ਹਣਾ ਜਾਂ ਜੌਬ ਲੱਭਣੀ, ਜੋ ਕਿ ਸਪੇਨ 'ਚ ਇੱਦਾਂ ਨਹੀਂ ਹੈ। ਸੋ ਜੇ ਤੁਸੀਂ ਪੁਰਤਗਾਲ ਜਾਣ ਦੇ ਚਾਹਵਾਨ ਆ, ਅੱਜ ਮੈਂ ਦੱਸਣ ਜਾ ਰਿਹਾ ਪੁਰਤਗਾਲ ਦਾ ਉਹ ਇਹੋ ਅਹਿਮ ਤਰੀਕਾ ਜਿਹਦੇ ਰਾਹੀਂ ਤੁਸੀਂ ਇੱਕ ਨੰਬਰ 'ਚ ਉੱਥੇ ਪਹੁੰਚ ਸਕਦੇ ਹੋ। ਸੋ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ ਕਿਉਂਕਿ ਬਹੁਤ ਲਾਹੇਵੰਦ ਹੋਣ ਜਾ ਰਹੀ ਹੈ। ਦੋਸਤੋ, ਪੁਰਤਗਾਲ ਆਰਟੀਕਲ 92 ਇੱਕ ਇਹੋ ਜਿਹਾ ਜ਼ਰੀਆ ਵਾ। ਇਹ ਜੇ ਤੁਸੀਂ 15 ਤੋਂ 18 ਤੁਹਾਡਾ ਕੋਈ ਬੱਚਾ ਵਾ ਸੈਕੰਡਰੀ ਸਕੂਲ ਉੱਥੇ ਪੜ੍ਹਨ ਜਾਣਾ ਚਾਹੁੰਦਾ, ਜਾਂ ਤੁਸੀਂ ਖੁਦ ਕੋਈ ਵੋਕੇਸ਼ਨਲ ਟ੍ਰੇਨਿੰਗ ਕੋਰਸ ਕਰਨਾ ਜਾਂ ਪ੍ਰੋਫੈਸ਼ਨਲ ਕੁਆਲੀਫਿਕੇਸ਼ਨ ਸਰਟੀਫਿਕੇਟ ਲੈਣਾ, ਤਾਂ ਆਰਟੀਕਲ 92 ਇਹ ਉਹ ਕੈਟਾਗਰੀ ਹੈ ਜਿਹਦੇ ਰਾਹੀਂ ਤੁਸੀਂ ਜਾ ਸਕਦੇ ਆ। ਇਹ ਨੈਸ਼ਨਲ ਟਾਈਪ ਡੀ ਵੀਜ਼ਾ 'ਚ ਆ ਜਾਂਦੀ ਹੈ ਤੇ ਇਹਨੂੰ ਕਰਨ ਵਾਸਤੇ ਨੌਨ ਈਯੂ ਜਿਹੜੇ ਸਿਟੀਜ਼ਨ ਆ ਆਰਟੀਕਲ 92 ਦਾ ਸਹਾਰਾ ਲੈਂਦੇ ਅੱਜ ਦੀ ਤਰੀਕ 'ਚ, ਕਿਉਂਕਿ ਫਾਈਲ ਲੌਗ ਪੇਪਰ ਬੰਦ ਹੋ ਗਏ। ਸੋ ਜਾਂ ਤਾਂ ਵਰਕ ਵੀਜ਼ਾ ਜਿਹਦੇ ਆ ਕਿ ਤੁਹਾਨੂੰ ਪਤਾ ਕਿ ਜੌਬ ਕੰਟਰੈਕਟ ਜੌਬ ਆਫਰ ਲੈਣਾ ਬਹੁਤ ਮਹਿੰਗਾ ਪੈਂਦਾ ਵਾ, ਤੇ ਦੂਸਰਾ ਸਟੱਡੀ ਵੀਜ਼ਾ ਜੇ ਤੁਸੀਂ ਵੈਸੇ ਕੋਈ ਬੈਚਲਰ ਪੜ੍ਹਨ ਜਾਣਾ ਵਾ। ਪਰ ਬੰਦੇ ਕੀ ਹੈ, ਇੱਕ ਸ਼ਾਰਟਕਟ ਜਿਹੜਾ ਵੇ ਹਾਲ ਦੀ ਘੜੀ 'ਚ ਬੇਸ਼ੱਕ ਵੀਜ਼ਾ ਰੂਲ ਸਟ੍ਰਿਕ ਹੋ ਗਏ ਪਰ ਉਹ ਆਰਟੀਕਲ 92 ਆ ਜੋ ਕਿ ਸਟਿਲ ਹਲੇ ਚੱਲ ਰਿਹਾ ਵਾ। ਸੋ ਇਹਨੂੰ ਲੈਣ ਵਾਸਤੇ ਜਿਹੜੀ ਚੀਜ਼ਾਂ ਦਾ ਤੁਸੀਂ ਖਿਆਲ ਰੱਖਣਾ ਉਹਦੇ ਬਾਰੇ ਆਪਾਂ ਪਹਿਲਾਂ ਗੱਲ ਕਰ ਲਈਏ। ਪਹਿਲਾਂ ਤਾਂ ਇਹ ਆ ਕਿ ਤੁਸੀਂ ਦੇਖਣਾ ਕਿ ਜਿਹੜਾ ਤੁਹਾਡਾ ਕੋਰਸ ਤੁਸੀਂ ਵੋਕੇਸ਼ਨਲ ਕਰਨ ਜਾਣਾ ਵਾ, ਇਹ ਪੁਰਤਗਾਲ ਦੀ IEFP ਭਾਵ ਪੁਰਤਗਾਲ ਇੰਸਟੀਚਿਊਟ ਐਜੂਕੇਸ਼ਨਲ ਐਂਡ ਵੋਕੇਸ਼ਨ ਟ੍ਰੇਨਿੰਗ ਜਿਹੜਾ ਵਾ ਇੰਸਟੀਚਿਊਟ ਤੋਂ ਕੁਆਲੀਫਾਈਡ ਹੈਗੀ ਆ। ਸਾਡਾ ਲੈਵਲ 4 ਦਾ ਘੱਟੋ ਘੱਟ ਜਿਹੜਾ ਪੁਰਤਗਾਲ ਨੈਸ਼ਨੈਲਿਟੀ ਕੁਆਲਿਟੀ ਫਰੇਮਵਰਕ ਦੇ ਹਿਸਾਬ ਨਾਲ, ਜਿਹਨੂੰ NQF ਵੀ ਕਹਿ ਦਿੰਦੇ, ਇਹਦੇ ਹਿਸਾਬ ਨਾਲ ਕੋਰਸ ਚਾਹੀਦਾ ਵਾ। ਤੇ ਜਿਹੜਾ ਕੋਰਸ ਤੁਸੀਂ ਕਰਨਾ ਵਾ ਉਹ ਇਸ ਸੰਸਥਾ ਵੱਲੋਂ ਕੁਆਲੀਫਾਈ ਹੈਗਾ ਤੇ ਘੱਟੋ ਘੱਟ ਜਿਹੜਾ ਵੈਲਿਡਿਟੀ ਹੈ ਕੋਰਸ ਦੀ ਸਾਲ ਦੀ ਚਾਹੀਦੀ ਹੈ। ਹੁਣ ਅੱਗੇ ਜਾ ਕੇ ਆਪਾਂ ਫੀਸ ਦੀ ਗੱਲ ਕਰੀਏ। ਬੰਦੇ ਕਹਿੰਦੇ ਕਿੰਨਾ ਖਰਚਾ ਆ ਜਾਂਦਾ। ਖਰਚਾ ਦੇਖੋ, ਜਿਹੜੀ ਐਮਬੈਸੀ ਫੀਸ ਆ ਉਹਦਾ 110 ਯੂਰੋ ਤੁਹਾਡੀ ਲੱਗਣੀ ਹੈ, ਤੇ ਉਸ ਤੋਂ ਬਾਅਦ ਟਿਊਸ਼ਨ ਫੀਸ ਆ ਜਿਹੜੀ ਉਹ ਤੁਹਾਡੀ 1800 ਤੋਂ ਲੈ ਕੇ 4000 ਜਾਂ 3500 ਯੂਰੋ ਤੱਕ ਹੁੰਦੀ ਹੈ। ਨਿਰਭਰ ਕਰਦੀ ਹੈ ਤੁਸੀਂ ਕਿੱਦਾਂ ਦਾ ਇੰਸਟੀਚਿਊਟ ਚੂਜ਼ ਕਰਦੇ ਆ, ਕਿਹੜੇ ਸ਼ਹਿਰ ਵਿੱਚ ਕਰਦੇ ਆ, ਕਿਹੜਾ ਕੋਰਸ ਲੈਂਦੇ, ਉਹਦੇ ਹਿਸਾਬ ਨਾਲ। ਇਹਦਾ ਕੋਈ ਪੱਕਾ ਨਹੀਂ ਕਿ ਹਾਂ ਵੀ 1800 ਹੀ ਲੱਗੂਗਾ ਜਾਂ 2000 ਲੱਗੂਗਾ। ਸੋ ਉਹ ਨਿਰਭਰ ਕਰਦਾ। ਸੋ ਇਹਦਾ ਜਿਹੜੀਆਂ ਮੋਟੀਆਂ ਚੀਜ਼ਾਂ ਵਾ ਆਪਾਂ ਤੁਹਾਨੂੰ ਦੱਸਤੀਆਂ। ਪਰ ਹੁਣ ਜਿਹੜਾ ਆਰਟੀਕਲ 92 ਲੈਣ ਤੋਂ ਪਹਿਲਾਂ ਇਹ ਚੀਜ਼ ਤੁਸੀਂ ਜ਼ਰੂਰ ਖਿਆਲ ਰੱਖੋ ਕਿ ਜਿਹੜੀਆਂ ਯੂਰਪ ਦੀ ਗੱਲ, ਪੁਰਤਗਾਲ ਦੀ ਨਹੀਂ, ਯੂਰਪ 'ਚ ਕਿਤੇ ਵੀ ਕੋਈ ਵੀ ਅਪਾਇੰਟਮੈਂਟ ਲੈਣੀ ਹੈ ਤੁਸੀਂ ਵੀਜ਼ਾ ਐਪਲੀਕੇਸ਼ਨ ਵਾਸਤੇ, ਤਾਂ BFS ਅਪਾਇੰਟਮੈਂਟ ਮਿਲਦੀ ਹੈ ਪੈਸੇ ਦੇ ਕੇ। ਮੈਂ ਪਹਿਲਾਂ ਹੀ ਦੱਸਦਾ, ਇਸ ਲਈ ਪਹਿਲਾਂ ਤੁਸੀਂ ਆਪਣਾ ਬੰਦਾ ਕੋਈ ਲੱਭ ਕੇ ਰੱਖੋ। ਮੇਰੇ ਕੋਲ ਕੋਈ ਬੰਦਾ ਨਹੀਂ ਹੈ, ਪਰ ਏਜੰਟਾਂ ਕੋਲ ਵੀ ਬੰਦੇ ਨਹੀਂ ਹੈਗੇ। ਬਹੁਤੇ ਏਜੰਟ ਹੱਥ ਖੜੇ ਕਰ ਗਏ ਭਈ ਪੈਸੇ ਦੇ ਕੇ ਜਿੱਥੋਂ ਮਿਲਦੀ ਤੁਸੀਂ ਅਪਾਇੰਟਮੈਂਟ ਲੈ ਲਓ, ਕਿਉਂਕਿ ਵੱਡੇ ਜਿਹੜੇ ਮਗਰਮੱਛ ਦਿੱਲੀ ਬੈਠੇ ਆ ਉਹ ਪਹਿਲੀਆਂ ਸਲਾਟ ਚੁੱਕ ਲੈਂਦੇ ਆ ਤੇ ਬਾਅਦ 'ਚ ਉਹਨਾਂ ਨੂੰ ਪੈਸੇ ਦੇ ਜ਼ੋਰ ਤੇ ਵੇਚਦੇ ਆ ਤੇ ਕਮਾਈ ਕਰਦੇ ਆ। ਸੋ ਇਹ ਮੋਟੀ ਗੱਲ ਆ, ਤੁਹਾਡੇ ਮੈਂ ਪਹਿਲਾਂ ਦੱਸ ਦਵਾਂ ਅਪਲਾਈ ਕਰਨ ਤੋਂ ਪਹਿਲਾਂ। ਸੋ ਜਦੋਂ ਤੁਸੀਂ ਇਹ ਵਾਲਾ ਜਿਹੜਾ ਆਪਣਾ ਬੈਰੀਅਰ ਵਾ, ਅੜਿੱਕਾ ਦੂਰ ਕਰ ਲੈਂਦੇ ਆ, ਆਪਣਾ ਇੰਸਟੀਚਿਊਟ ਚੂਜ਼ ਕਰਕੇ ਤੁਹਾਨੂੰ ਆਫਰ ਲੈਟਰ ਆ ਜਾਂਦੀ ਆ ਕਿ ਆ ਤੁਹਾਡਾ ਜਿਹੜੇ ਵੀ ਇੰਸਟੀਚਿਊਟ ਤੁਸੀਂ ਅਪਲਾਈ ਕੀਤਾ ਵਾ, ਕੋਰਸ ਜੋ ਵੀ ਲੈਣਾ, ਪਰ ਘੱਟੋ ਘੱਟ ਲੈਵਲ 4 ਦਾ। ਤੁਸੀਂ ਪੁਰਤਗਾਲ ਜਿਹੜੀ ਐਮਬੈਸੀ 'ਚ ਫਾਈਲ ਲਾਉਣ ਵਾਸਤੇ ਜਿਹੜੇ ਡਾਕੂਮੈਂਟ ਜ਼ਰੂਰੀ ਹੈ, ਤੁਹਾਡਾ ਇੱਕ ਵੈਲਿਡ ਪਾਸਪੋਰਟ 6 ਮਹੀਨੇ ਦਾ, ਤੁਹਾਡੀ ਹੈਲਥ ਇੰਸ਼ੋਰੈਂਸ ਜੋ ਸਾਲ ਦਾ ਕਵਰ ਕਰੇ 30,000 ਯੂਰੋ, ਤੇ ਕ੍ਰਿਮੀਨਲ ਰਿਕਾਰਡ ਭਾਵ ਪੁਰਤਗਾਲ 'ਚ ਕ੍ਰਿਮੀਨਲ ਰਿਕਾਰਡ ਕਹਿ ਦਿੰਦੇ ਆ, ਉੱਦਾਂ PCC ਆਪਾਂ ਕਹਿ ਦਿੰਦੇ ਆ। ਉਹ ਕਿਤੇ ਵੀ ਤੁਸੀਂ ਸਾਲ ਰੁਕੇ ਆ ਜਾਂ ਸਾਲ ਤੋਂ ਜ਼ਿਆਦਾ ਰੁਕੇ ਆ, ਉਹ ਮੁਲਕ ਦੀ PCC ਪਲੱਸ ਤੁਹਾਡੇ ਮੁਲਕ ਦੀ PCC, ਚਾਹੇ ਤੁਸੀਂ ਪਾਕਿਸਤਾਨ, ਇੰਡੀਆ, ਬੰਗਲਾਦੇਸ਼, ਨੇਪਾਲ ਕਿਤੋਂ ਵੀ ਹੈ। ਗੱਲ ਮੈਂ ਅਹਿਮ ਦੱਸਵਾਂ ਕਿ ਮਿਨਿਸਟਰੀ ਆਫ ਐਕਸਟਰਨਲ ਅਫੇਅਰ ਤੋਂ ਜਿਹੜੀ PCC ਹੈ ਜਾਂ ਤੁਹਾਡਾ ਕੋਈ ਵੀ ਕੁਆਲੀਫਿਕੇਸ਼ਨ ਦਾ ਡਾਕੂਮੈਂਟ ਨਾਲ ਲਾਉਣਾ, ਉਹ ਅਥੈਂਟੀਕੇਟ ਹੋਣਾ ਜ਼ਰੂਰੀ ਹੈ। ਉਸ ਤੋਂ ਬਿਨਾ, ਜਿੱਦਾਂ ਹੁਣ ਇੰਡੀਆ ਵਾਲਿਆਂ ਵਾਸਤੇ ਪਟਿਆਲਾ ਹਾਊਸ ਆ, ਸੋ ਇਸ ਕਰਕੇ ਉਸ ਤੋਂ ਬਿਨਾ ਉਹ ਕੋਈ ਵੀ ਡਾਕੂਮੈਂਟ ਜਿਹੜਾ ਵਾ ਮੋਹਰ ਤੋਂ ਬਿਨਾ, ਚਾਹੇ ਓਰੀਜਨਲ ਵਾ, ਉਹ ਨਹੀਂ ਮੰਨਿਆ ਜਾਏਗਾ। ਸੋ ਇਹ ਚੀਜ਼ ਦਾ ਖਿਆਲ ਰੱਖਣਾ ਅਪਲਾਈ ਕਰਨ ਤੋਂ ਪਹਿਲਾਂ। ਤੇ ਤੁਹਾਡੇ ਜਿਹੜੇ ਫੰਡ ਵਾ 6 ਮਹੀਨੇ ਪੁਰਾਣੇ 12,000 ਤੋਂ 15,000 ਯੂਰੋ ਜਿਹੜਾ ਅਕਾਊਂਟ ਵਿੱਚ ਆ ਰਿਹਾ ਕਿ ਮੇਰਾ ਸਾਲ ਦਾ ਮੇਰੇ ਤੋਂ ਇੰਨਾ ਖਰਚਾ, ਕਿਉਂਕਿ ਕੋਰਸ ਸਾਲ ਦਾ ਹੋਣਾ, ਤੇ ਪਹਿਲਾ ਜਿਹੜਾ ਮਿਲਣਾ ਵਾ TRC ਤੁਹਾਨੂੰ ਸਾਲ ਦਾ। ਹੁਣ ਜੋ ਤੁਸੀਂ ਪੁਰਤਗਾਲ ਪਹੁੰਚ ਜਾਂਦੇ ਆ, ਐਮੀਗ੍ਰੇਸ਼ਨ 'ਚ ਅਪਾਇੰਟਮੈਂਟ ਲੈਣ ਵਾਸਤੇ ਤੁਹਾਨੂੰ ਉੱਥੇ ਜਾ ਕੇ ਕਰਨਾ ਪਏਗਾ ਵਕੀਲ।
ਵਕੀਲ ਦਾ ਖਰਚਾ 500 ਤੋਂ ਲੈ ਕੇ 1000 1500 ਜਿੱਦਾਂ ਵੀ ਨਿਰਭਰ ਕਰਦਾ ਵਾ ਤੁਸੀਂ ਵਕੀਲ ਕਰਦੇ ਆ ਉਹਦੇ ਹਿਸਾਬ ਨਾਲ ਜਿਹੜੀ ਇਹ ਫੀਸ ਉਹ ਬੰਦਾ ਲੈਂਦਾ ਵਾ। ਐਮਾਂ 'ਚ ਸਾਨੂੰ ਪਹਿਲੀ ਪਤਾ ਕਿ ਪੁਰਤਗਾਲ ਫਾਈਲ ਬੈਕਲੌਗ ਚੱਲ ਰਿਹਾ, ਚਾਹੇ ਉਹ TRC ਰਿਨਿਊ ਵਾਲੇ ਆ ਜਾਂ TRC ਜਿਨ੍ਹਾਂ ਦੀ ਪਹਿਲਾਂ ਆਉਣੀ ਆ ਪੇਪਰ ਲੌਗ ਵਾਲਿਆਂ ਦੀ ਉਹ ਉਡੀਕ ਆ। ਸੋ ਇਸ ਕਰਕੇ ਕੋਰਟ ਕੇਸ ਕਰਕੇ ਸਾਨੂੰ ਸਲੋਟ ਤੁਸੀਂ ਚੁੱਕੋਗੇ, ਬਾਇਓਮੈਟ੍ਰਿਕ ਹੁੰਦੇ ਆ ਤੁਹਾਡੇ। ਸੋ ਉਸ ਤੋਂ ਬਾਅਦ ਜਿਹੜਾ ਪ੍ਰੋਸੈਸ ਜਿਹੜਾ TRC ਦਾ ਚੱਲ ਪੈਂਦਾ। TRC ਸਾਨੂੰ ਹੁਣ ਮੈਂ ਪਹਿਲੀ ਦੱਸ ਦਵਾਂ, ਇਹ ਜਿਹੜਾ ਰਾਹ ਵਾ TRC ਹਲੇ ਕਾਫੀ ਸਮਾਂ ਲੱਗ ਰਿਹਾ ਵਾ, ਤੁਹਾਨੂੰ 3 ਤੋਂ 4 5 6 ਮਹੀਨੇ ਵੀ ਲੱਗ ਰਹੇ ਆ, ਕਿਉਂਕਿ ਇਹ ਨਾ ਕਹਿ ਦਿਓ ਕਿ ਸਾਡਾ ਸਾਲ ਦਾ ਕੋਰਸ ਹੈ TRC ਨਹੀਂ ਆਈ। ਸੋ TRC ਨੂੰ ਇੰਨਾ ਸਮਾਂ ਲੱਗ ਰਿਹਾ ਵਾ ਤੇ ਤੁਸੀਂ ਲਗਾਤਾਰ 5 ਸਾਲ ਜਿਹੜਾ ਵਾ ਇਹ ਜਿਹੜਾ ਆਰਟੀਕਲ 92 ਕੰਟੀਨਿਊ ਕਰ ਸਕਦੇ ਆ, ਭਾਵ TRC ਰਿਨਿਊ ਕਰਾ ਸਕਦੇ ਆ, ਕੋਰਸ ਤੋਂ ਦੂਜੇ ਕੋਰਸ ਜਾ ਸਕਦੇ ਆ। ਸੋ ਕਿਉਂਕਿ ਹੁਣ ਜੇ ਤੁਸੀਂ ਵਰਕ ਵੀਜ਼ਾ ਵੱਲ ਨੂੰ ਜਾਂਦੇ ਆ, ਤੁਹਾਨੂੰ ਕੋਈ ਬੰਦਾ ਜੈਨੂਅਨ ਜੌਬ ਆਫਰ ਦੇ ਦਿੰਦਾ ਜੋ ਕਿ ਸਪੇਨ ਪੁਰਤਗਾਲ 'ਚ ਪੋਸੀਬਲ ਨਹੀਂ ਆ। ਬੰਦੇ ਕੰਮ ਜ਼ਰੂਰ ਦੇ ਦਿੰਦੇ ਆ ਪਰ ਵਰਕ ਕੰਟਰੈਕਟ ਨਹੀਂ ਦਿੰਦੇ ਪੈਸੇ ਤੋਂ ਬਿਨਾ, ਤੇ ਉਹਦੇ ਵਾਸਤੇ ਕੰਪਨੀ ਦਾ ਦੇਖਣਾ ਕਿ ਉਹ ਬਲੈਕ ਲਿਸਟ ਨਾ ਹੋਵੇ ਤੇ ਤੁਹਾਡਾ ਸੋਸ਼ਲ ਸਿਕਿਉਰਿਟੀ ਨੰਬਰ ਭਰੇ, ਸਾਰੀਆਂ ਚੀਜ਼ਾਂ ਦਾ ਉੱਥੇ ਇਹ ਵੀ ਚੀਜ਼ਾਂ ਨੋਟ ਕਰਨ ਵਾਲੀਆਂ ਹੁੰਦੀਆਂ ਜੋ ਕਿ ਆਪਣੇ ਬੰਦੇ ਨਹੀਂ ਕਰਦੇ, ਤੇ ਉਹ ਵਰਕ ਕੰਟਰੈਕਟ ਸਿਰਫ ਪੇਪਰ ਦੇਖ ਕੇ ਖੁਸ਼ ਹੋ ਜਾਂਦੇ ਕਿ ਮਿਲ ਗਿਆ, ਜਿਹਦੇ ਕਰਕੇ ਉਹ ਠੱਗੇ ਜਾਂਦੇ। ਸੋ ਇਹ ਚੀਜ਼ ਦਾ ਖਿਆਲ ਜ਼ਰੂਰ ਰੱਖੋ। ਆਰਟੀਕਲ 92 ਲੈ ਕੇ ਜੇ TRC ਤੁਹਾਨੂੰ ਮਿਲਦੀ ਆ ਉਸ ਨੂੰ 5 ਸਾਲ ਜਾਂ ਰਿਨਿਊ ਕਰਾ ਲਓ, ਜਾਂ ਉਸ ਤੋਂ ਪਹਿਲਾਂ ਤੁਸੀਂ ਆਪਣਾ ਜੌਬ ਆਫਰ ਅਰੇਂਜ ਰੱਖੋ ਜਿਹਦੇ ਜਰੀਏ ਕੰਪਨੀ ਜਰੀਏ ਤੁਸੀਂ ਵਰਕ ਵੀਜ਼ੇ 'ਚ ਕਨਵਰਟ ਕਰ ਸਕੋ। ਇਹ ਰਾਹ ਪੁਰਤਗਾਲ ਜਾ ਕੇ ਹੈਗੇ ਆ, ਪਰ ਆਰਟੀਕਲ 92 ਜਾਣ ਦੇ ਮੈਂ ਦੱਸ ਦਵਾਂ ਪਹਿਲੇ ਹੀ ਰਿਸਕ ਬਹੁਤ ਆ। TRC ਟਾਈਮ ਤੇ ਆ ਜੂਗੀ ਇਹ ਸ਼ੋਰਟੀ ਨਹੀਂ ਆ, ਤੇ ਉਸ ਤੋਂ ਬਿਨਾ ਜਿਹੜਾ ਵਾ ਤੁਹਾਡਾ ਕੋਰਸ ਕੰਟੀਨਿਊ ਹੋਣਾ ਵੀ ਮੁਸ਼ਕਲ ਆ। ਸੋ ਤੁਹਾਨੂੰ ਮਾਈਟ ਵੀ ਹਰਾਸਮੈਂਟ ਜਿਹੜੀ ਆ ਹੋਵੇ, ਸੋ ਬਿਹਤਰ ਵਾ ਤੁਸੀਂ ਇਸ ਲਈ ਪਹਿਲੀ ਪ੍ਰਪੇਅਰ ਹੋ ਕੇ ਜਾਓ, ਜਾਂ ਤੁਸੀਂ ਆਰਟੀਕਲ 92 ਦੀ ਜਗ੍ਹਾ ਸਟੱਡੀ ਵੀਜ਼ਾ ਲੈ ਕੇ ਜਾਓ ਜੋ ਕਿ ਤੁਹਾਨੂੰ ਸਿਕਿਉਰ ਕਰ ਦੇਗਾ। ਤੁਹਾਨੂੰ ਪਤਾ ਮੇਰੀ 2 ਸਾਲ ਦੀ 3 ਸਾਲ ਦੀ 4 ਦੀ ਡਿਗਰੀ ਆ, ਤੇ ਉਹਦੇ ਜਰੀਏ ਤੁਸੀਂ ਪੈਸਾ ਜ਼ਰੂਰ ਲੱਗ ਜਾਏਗਾ ਪਰ ਸਿਕਿਉਰ ਹੋ ਸਕਦੇ ਆ। ਇਹ ਜਿਹੜਾ ਵੀਰ ਨੇ ਪੁੱਛਿਆ ਸੀ ਆਰਟੀਕਲ 92 ਓਪਨ ਹੈ, ਸੋ ਉਹ ਓਪਨ ਹੈਗਾ ਵਾ, ਉੱਚ ਕੋਡ ਦੁਆਰਾ ਇਹ ਨਹੀਂ, ਤੁਸੀਂ ਜਾ ਸਕਦੇ ਆ। ਸੋ ਮੈਂ ਸੋਚਿਆ ਜਿਹੜੀ ਕੋਰਸ ਦੇ ਨਾਲ ਰਿਲੇਟਡ ਜਾਣਕਾਰੀ ਦੇ ਨਾਲ ਨਾਲ ਗਰਾਊਂਡ ਰਿਐਲਿਟੀ ਵੀ ਦੱਸ ਦੇਵਾਂ ਕਿ ਜੇ ਕੋਈ ਜਾਣਦਾ ਚਾਹਵਾਨ ਉਹ ਚੀਜ਼ ਦਿਮਾਗ 'ਚ ਰੱਖੇ। ਸੋ ਇਸ ਜਾਣਕਾਰੀ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਮੈਂਟ ਕਰਨਾ। ਮਿਲਦੇ ਹਾਂ ਅਗਲੀ ਵੀਡੀਓ, ਤਦ ਤੱਕ ਲਈ ਰੱਬ ਰੱਖਾ।